संगत टेलीविजन लाइव प्रोग्राम दिखाया जा रहा साहब श्री गुरु नानक देव जी दे गुरपुरब के संबंध च नगर कीर्तन की एक झलकी गुरद्वारा जन्म स्थान तो नगर कीर्तन शुरू होया और गुरद्वारा तंबू साहब तो हुंदा होया हुण गुरद्वारा छौनी निहंग सिंह के सामने बिल्कुल उच्चा है। ठाठा मारदा कट है संगत एक तरह की खुशी की लहर है और तुम देखोगे इत्थे दा वखरा नज़ारा हुंदा ननकाणा साहब का फुलां की वर्खा की जाती सारे नगर कीर्तन के उत्ते प्रसाद वरताए जाते फ्रूट का फलों का और खास तौर के उत्ते मस्त मलंग लोग भी आते हैं भंगड़ा पाते हैं देखो मलंग ढोलों वाले ढोल बजते हैं मलंग बजते हैं पूरे बजते हैं और नज़ारे जोड़े आ खास तौर पर देखने वाले होंगे भंगड़े भी पेंदे ने इतने वक्रा नज़ारा इतों का सारा जी देखोगे पंजा पैरों की गवाही पंज भुजंगिया की पंजा प्यारियां की पंज निशान जी सो पंज भुजंगी पंज प्यारे पंज निशान जी और बड़िया बख्शा पिछे पे गुरु ग्रंथ साहब की पालकी और खास तौर के उत्ते देखो नज़ारे लैन वाली गल है देखने वाली गल है यह गुरुदेव बख्शा प्रसाद दिता जा रहा दोनों बन्ने संगत श्रद्धा के लड्डू भी वरता ने और प्रसाद से प्रसाद वरताया जा रहा जी देखो बहुत आसा मुरादा लैके गुरु महाराज जी की नगरी च पहुंचे हैं देख सकते हो कि सिर्फ नगर कीर्तन की बिगिनिंग हैगी आप जिन्हें पंच प्यारे के दर्शन किए हैं सो पिछे भी बहुत संगत आ रही है जन्म स्थान उदा काफ़ी दूरी के पिछे आ साथ प्रोग्राम जा रहा संगत टेलीविजन के उत्ते सतगुरु बख्शा करे रहमत करे साहब श्री गुरु ग्रंथ साहब जी की पालकी आ रही है और गुरद्वारा तंबू साहब विखे उन्हें जिया आख्या जा रहा और गुरद्वारा जन्म स्थान तो चल के गुरद्वारा बाल लीला गुरद्वारा पट्टी साहब तो हुंदा होया नगर कीर्तन तंबू साहब पुजा है और तंबू साहब सत्कार किया जा रहा गुरु ग्रंथ साहब जी के सरूप का भंगड़े भी पेंदे ने ढोल भी खड़कते हैं धमाल पेंदी है मस्त नचते भी ने पर धक्के भी बहुत पेंदे है डिसिपलिन कोई नहीं अनुशासन कोई नहीं इंग्लैंड वांगू नहीं कि गुरु की भौ भावनी भी तो लैना ही तुरना धक्कों के धक्के पेंदे इतने लड्डू वरताए नहीं जाते लड्डू सुटे जाते हैं अमरूद सिरा च मारे जाते हैं ये भी इतों की विशेषता है सो वो भी देखने वाली गल है कि साढ़े अगले पासे है जिथे असीं खड़े हैं छौनी निहंग सिंह के कोल ही बिल्कुल खड़े हैं और गुरद्वारा तंबू साहब के कोल है नाल ही छौनी निहंग सिंह है और दूर तक जिथे तक निगाह मारोगे संगत ठाठा मारता सुन देखोगे साड़ी ग्रेवलैंड तो आई हुई जी संगत है वो नज़र आ रही है बिरधी साहब बाकी सारे इंग्लैंड की संगत है इंग्लैंड की संगत का जोर है इतने जे पिछले पासे देखांगे तो साड़ी राणी भैन नज़र आएगी गुरु नानक आया तो जाप कर दी साड़ी भैन गुरु नानक आया खालसा वाहेगुरु जी की नानक आया नानक आया वाहिगुरु जी का खालसा वाहिगुरु फतेह साध संगत जी सारियां नूं जिन्ने भी सानूं सुन रहे हैं कि साडे वीर भैण भरा पाकिस्तान इंडिया जिते भी देख रहे हैं उन्हां सारियां नूं गुरु नानक देव दे जन्म दिन दी लख लख वधाइयां और बाकी संगत टी वी वाले बहुत बहुत अच्छा प्रोमो किया उन्होंने बहुत वधिया लगा उन्होंने नाल आके उम्मीद रखदी हां कि अगां वी असीं इदां ही उन्होंने नाल आवांगे जुड़े रहांगे इन्ना कुछ कहिंदी होई कि मां दी जाच चकां वाहिगुरु जी का खालसा वाह गुरु जी की फतेह संगत टेलीविजन लाइव प्रोग्राम दिखाया जा रहा ननकाणा साहब तो
नगर कीर्तन दिया खालसा वाहेगुरू जी फतेह सतगुरु नानक प्रगटिया मिट्टी तुर जग चानन होवा। बड़ी कृपा की है परमात्मा ने दोवां देशों का सुमेल होया दोवां सरकारां नूं अते अज दे दिहाड़े दीआं सब संगतां नूं लख लख वधाईआं। गुरु नानक साहब का उपदेश जो हर प्राणी ग्रहण कर रहा है सभे सांझी वास सैन कोई पहला तो बोलिया शब्द अज भी प्रतीक हो रहा है। मानस की गल सब एक है पहचान वो मैं इन्ना कुछ कहते फेमा जा चुका वाहेगुरू जी का खालसा। सारी संगत नूं जो कि यूके तो बाहर देशों विदेशों तो आई है गुरु नानक महाराज देव जी के जन्मदिन दिया सारयां नूं लख लख वधाईआं होण। और साडा जो कि जत्था यूके तो आया है सारयां नूं बहुत बहुत वधाईआं और सारे जिन्हें भी इत्थे इकट्ठे हुए ने सारयां नूं बहुत बहुत वधाई होवे जी। अज ननकाणा साहिब विच रौनकां लगियां ने असी गीत साडा बहुत ननकाणा आ रहा है कि अज दे ਸਾਡੇ ਵੱਡੇ ਭਾਅ ਜੀ ਰਣਜੀਤ ਸਿੰਘ ਰਾਣਾ ਦਾ ਲਿਖਿਆ ਹੋਇਆ ਗੀਤ ਬਹੁਤ ਜਲਦੀ ਤੁਹਾਡੀ ਮਾਰਕੀਟ ਵਿੱਚ ਕਰਾਂਗੇ ਔਰ ਸਾਰੀ ਸੰਗਤ ਨੂੰ ਵਿੱਚ ਲੈ ਕੇ ਰਿਲੀਜ਼ ਕਰਾਂਗੇ। ਗਾਣੇ ਦੇ ਬੋਲ ਨੇ ਉਹ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ ਗੁਰੂ ਨਾਨਕ ਦੇ ਦਰ ਤੇ ਗੁਰੂ ਨਾਨਕ ਦੇ ਦਰ ਤੇ ਚੁਕਾਣਾ ਹੈ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ ਉਹ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ। ਰਾਏ ਬੁਲਾਰ ਦੀ ਨਜ਼ਰ ਸਮੇਂ ਤੋਂ ਤਿੱਖੀ ਹੈ ਉਹ ਨਵਾਬ ਦੇ ਸਿਰ ਦਾ ਸਦਕਾ ਸਾਡੀ ਸਿੱਖੀ ਹੈ ਨਵਾਬ ਦੇ ਸਿਰ ਦਾ ਸਦਕਾ ਸਾਡੀ ਸਿੱਖੀ ਹੈ। ਅੱਲਾ ਵਾਲੇ ਵਲੀਆਂ ਨਾਮ ਜਪਾਣਾ ਹੈ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ ਉਹ ਸਾਰੇ ਜੱਗ ਤੋਂ ਸੋਹਣਾ ਸਾਨੂੰ ਨਨਕਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋਹਣਾ ਸਾਨੂੰ ਨਨਕਾਣਾ ਏ ਜੱਸੀ ਪ੍ਰੇਮੀ ਵੱਲੋਂ ਗੀਤ ਗਾਇਆ ਜਾ ਰਿਹਾ ਔਰ ਜਲਦੀ ਰਿਲੀਜ਼ ਹੋ ਰਿਹਾ। ਨਨਕਾਣਾ ਸਾਹਿਬ ਦੀ ਧਰਤੀ ਦੀ ਧੂੜ ਲੈ ਕੇ ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਵੇਖਦੇ ਰਹੋ ਜੀ ਸੰਗਤ ਟੈਲੀਵਿਜ਼ਨ ਤੁਹਾਨੂੰ ਸਾਰਾ ਨਗਰ ਕੀਰਤਨ ਇੱਕ ਇੱਕ ਸਟੈਪ ਕਰਕੇ ਆਪਾਂ ਦਿਖਾਉਣਾ ਹੈ। ਗੁਰਦੁਆਰਾ ਜਨਮ ਸਥਾਨ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਸੀ ਗੁਰਦੁਆਰਾ ਬਾਲ ਲੀਲਾ ਪੱਟੀ ਸਾਹਿਬ ਤੋਂ ਹੁੰਦਾ ਹੋਇਆ ਗੁਰਦੁਆਰਾ ਤੰਬੂ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਔਰ ਉੱਥੋਂ ਹੁਣ ਗੁਰਦੁਆਰਾ ਨਿਸ਼ਾਨੀ ਨਿਹੰਗ ਸਿੰਘਾਂ ਫਿਰ ਗੁਰਦੁਆਰਾ ਮਾਲਜੀ ਸਾਹਿਬ ਫਿਰ ਗੁਰਦੁਆਰਾ ਕਿਆਰਾ ਸਾਹਿਬ ਫਿਰ ਆਪਾਂ ਗੁਰਦੁਆਰਾ ਕਿਆਰਾ ਸਾਹਿਬ ਤੋਂ ਵਾਪਸ ਇੱਦਾਂ ਹੀ ਜਨਮ ਸਥਾਨ ਜਾ ਕੇ ਸਮਾਪਤੀ ਹੋਣੀ ਹੈ। ਸੋ ਇਹ ਬੜੀਆਂ ਗੁਰੂ ਦੀਆਂ ਬਖਸ਼ਿਸ਼ਾਂ ਲੈਣ ਵਾਲੀਆਂ ਗੱਲ ਨੇ। ਨੌਜਵਾਨ ਵਿਛੜੇ ਹੋਏ ਬੜੇ ਬੜੇ ਚਰਾਂ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਇੱਥੇ ਮਿਲ ਰਹੇ ਨੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਨੇ ਆਪਾਂ ਪੁੱਛਦੇ ਸੰਗਤਾਂ 'ਚੋਂ ਕੋਈ ਕੁਛ ਕਹਿਣਾ ਚਾਹੁੰਦਾ ਵਧਾਈ ਦੇਣਾ ਚਾਹੁੰਦਾ ਬੋਲੋ ਭਾਈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਗੁਰਪੁਰ ਦੀਆਂ। ਪਰਮਾਤਮਾ ਸਾਰਿਆਂ ਦੀ ਆਸਾ ਮੁਰਾਦਾ ਪੂਰੀਆਂ ਕਰਨ। ਔਰ ਦੁਨੀਆ ਭਰ ਤੋਂ ਆਈਆਂ ਸੰਗਤਾਂ ਇੱਥੇ ਨੇ। ਵੀਰ ਜਗਦੇਵ ਸਿੰਘ ਜੀ ਵਿਰਦੀ ਗਰੇਵ ਜੰਡ ਤੋਂ ਵੱਡਾ ਨਾਂ ਹੈ ਵੱਡੇ ਸੇਵਾਦਾਰ ਨੇ। ਵੀਰ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਨਗਰ ਕੀਰਤਨ ਬਾਰੇ? ਇਹ ਤਾਂ ਕੁਛ ਕਹਿ ਹੀ ਨਹੀਂ ਸਕਦੇ। ਅੱਜ ਤਾਂ ਇੰਨੀ ਖੁਸ਼ੀ ਹੋਈ ਆ ਵੀ ਇੱਥੇ ਸਾਨੂੰ ਮੌਕਾ ਮਿਲਿਆ ਵੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਉਹਨਾਂ ਦੇ ਜਨਮ ਸਥਾਨ 'ਤੇ ਆ ਕੇ ਮਨਾਉਣਾ, ਇੱਦਾਂ ਦਾ ਦਿਨ ਮਿਲ ਹੀ ਨਹੀਂ ਸਕਦਾ ਕਦੀ। ਇੱਥੇ ਗ੍ਰੇਵਜਨ ਤੋਂ ਬਹੁਤ ਸੰਗਤਾਂ ਆਈਆਂ, ਹੋਰ ਸ਼ਹਿਰਾਂ ਤੋਂ ਵੀ ਆਈਆਂ, ਸਾਰਿਆਂ ਨਾਲ ਸਾਰਾ ਹਫ਼ਤਾ ਬਹੁਤ ਸੋਹਣਾ ਮੇਲ ਕੱਟਿਆ ਅਤੇ ਅਸੀਂ ਬਹੁਤ ਖੁਸ਼ ਹਾਂ ਵੀ ਇੱਥੇ ਆ ਸਕੇ। ਸੰਗਤ ਟੈਲੀਵਿਜ਼ਨ 'ਤੇ ਪ੍ਰੋਗਰਾਮ ਹੈ ਸਾਰਾ ਲਾਈਵ ਜਾਣਾ ਜਾ ਰਿਹਾ, ਇੰਗਲੈਂਡ ਦੀਆਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਸਾਰੇ ਖੁਸ਼ੀਆਂ ਹੋ ਨਾਲ ਮਨਾਓ। ਸਾਡੇ ਵੱਲੋਂ ਸਾਰੇ ਪਰਿਵਾਰ ਇੱਥੇ ਆਇਆ ਆ, ਹੋਰ ਦੋਸਤ ਯਾਰ ਮਿੱਤਰ ਸਾਰਿਆਂ ਵੱਲੋਂ ਇੱਥੇ ਨਨਕਾਣਾ ਸਾਹਿਬ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਔਰ ਨਨਕਾਣਾ ਸਾਹਿਬ ਦੀ ਧਰਤੀ ਉੱਤੇ ਮੇਰੇ ਖਿਆਲ ਪਹਿਲੀ ਵਾਰੀ ਮੌਕਾ ਮਿਲਿਆ, ਜ਼ਿੰਦਗੀ 'ਚ ਕਰਮਾਣ ਵਾਲੇ ਮੌਕੇ ਮਿਲਦੇ ਆ, ਕੀ ਕਹਿਣਾ ਚਾਹੋ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਕਿ ਅਸੀਂ ਅੱਜ ਬਹੁਤ ਭਾਗਾਂ ਵਾਲੇ ਹਾਂ ਕਿ ਸਾਨੂੰ ਗੁਰੂ ਨਾਨਕ ਦੇਵ ਜੀ ਇੱਥੇ ਲੈ ਕੇ ਆਏ ਆ। ਅਸੀਂ ਤਾਂ ਅੱਜ ਕੁਛ ਵੀ ਬੋਲਣ ਨੂੰ ਵੀ ਸਾਡੀ ਜੀਭ ਥਥਲਾਉਂਦੀ ਆ ਵੀ ਕੀ ਕਹੀਏ ਅਸੀਂ, ਹੈ ਨਾ, ਕਿ ਅਸੀਂ ਇੰਨੇ ਅੱਜ ਇੰਨੇ ਖੁਸ਼ ਹਾਂ ਇੱਥੇ ਆ ਕੇ। ਮੈਂ ਸਭ ਨੂੰ ਬੇਨਤੀ ਕਰੂੰਗੀ ਕਿ ਸਾਰੇ ਆ ਕੇ ਇੱਥੇ ਦੇਖੋ, ਇਹ ਜਿਹੜਾ ਨਜ਼ਾਰਾ ਆ ਜ਼ਿੰਦਗੀ ਦਾ ਇਹ ਵੱਖਰਾ ਨਜ਼ਾਰਾ ਆ ਇੱਕ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਮਰਾ ਸਾਹਿਬ ਜਾਣਾ ਸਵੇਤ ਆਏ ਨੇ ਵੀਰ ਜੀ, ਸੰਗਤ ਟੈਲੀਵਿਜ਼ਨ 'ਤੇ ਲਾਈਵ ਜਾ ਰਿਹਾ ਇਹ ਨਜ਼ਾਰਾ ਜਿਹੜਾ ਨਗਰ ਕੀਰਤਨ
ਸੰਗਤਾਂ ਕੀ ਕਹਿਣਾ ਚਾਹੋਗੇ ਇੰਗਲੈਂਡ ਦੀਆਂ ਸੰਗਤਾਂ ਗੁਰੂ ਰੂਪ ਸਾਹਿਬ ਦੀਆਂ ਸੰਗਤਾਂ ਯੂਰਪ ਦੀਆਂ ਸੰਗਤਾਂ ਗੁਰੂ ਰੂਪ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਉੱਚੇ ਭਾਗਾਂ ਵਾਲੇ ਹਨ ਜੋ ਕਿ ਆਪਾਂ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ 'ਤੇ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਨ ਦਾਸ ਆਪਣੇ ਵੱਲੋਂ ਸਮੁੱਚੇ ਤੌਰ 'ਤੇ ਸਾਰੇ ਪਰਿਵਾਰ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਸਿੱਖ ਸੰਗਤਾਂ ਨੂੰ ਇੱਥੇ ਦੇ ਰਹਿਣ ਵਾਲੇ ਨਿਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹੈ ਗੁਰੂ ਮਹਾਰਾਜ ਸਭ ਦਾ ਭਲਾ ਕਰਨ ਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਦਲਜੀਤ ਸਿੰਘ ਜੀ ਕੀ ਕਹਿਣਾ ਚਾਹੋਗੇ ਬਈ ਰੌਣਕਾਂ ਲੱਗੀਆਂ ਹੋਈਆਂ ਨੇ ਰੰਗ ਲੱਗਿਆ ਹੋਇਆ ਆ ਸੰਗਤਾਂ ਦਾ ਇੱਥੇ ਦੇਖ ਕੇ ਉਤਸ਼ਾਹ ਬਹੁਤ ਹੀ ਜ਼ਿਆਦਾ ਮਨ ਬਹੁਤ ਭਰਿਆ ਹੋਇਆ ਕਿ ਇੱਥੇ ਬਾਬਾ ਜੀ ਦੇ ਬਰਥਡੇ 'ਤੇ ਅਸੀਂ ਆਏ ਹੈਗੇ ਹਾਂ ਬਹੁਤ ਦੂਰੋਂ ਦੂਰੋਂ ਅਤੇ ਬੜਾ ਹੀ ਅੱਛਾ ਲੱਗ ਰਿਹਾ ਹੈ ਔਰ ਇੰਡੀਆ ਤੋਂ ਵੀ ਸੰਗਤਾਂ ਇੱਥੇ ਮਿਲੀਆਂ ਹੈਗੀਆਂ ਨੇ ਉਹ ਵੀ ਬੜੀਆਂ ਉਤਸ਼ਾਹ ਦੇ ਨਾਲ ਬੜੇ ਭਾਗਾਂ ਨਾਲ ਅਸੀਂ ਬਹੁਤ ਜ਼ਿਆਦਾ ਜਾਣੀ ਕਿ ਲੱਕੀ ਹੈਗੇ ਹਾਂ ਇੱਥੇ ਆ ਕੇ ਇਹ ਮੌਕੇ 'ਤੇ ਪਹੁੰਚੇ ਹੈਗੇ ਹਾਂ ਜੀ ਭਾਈ ਸਾਹਿਬ ਜੀ ਸਾਡੇ ਕੋਲ ਆਏ ਨੇ ਵੀਰ ਜੀ ਕੁੰਜਨ ਸਾਹਿਬ ਹਾਂਜੀ ਵੀਰ ਜੀ ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਅੱਜ ਅਸੀਂ ਨਨਕਾਣਾ ਸਾਹਿਬ ਪਹੁੰਚੇ ਹੋਏ ਹਾਂ ਰਾਣਾ ਜੀ ਦੇ ਨਾਲ ਇਹਨਾਂ ਨੇ ਬੜਾ ਉਪਰਾਲਾ ਕਰਕੇ ਸਾਰੀ ਸੰਗਤ ਨੂੰ ਇੱਥੇ ਲੈ ਕੇ ਆਉਂਦਾ ਔਰ ਇੱਥੇ ਦਾ ਨਜ਼ਾਰਾ ਦੇਖਣ ਵਾਲਾ ਹੈ ਜੀ ਇੰਨੀ ਸੰਗਤ ਆਈ ਹੋਈ ਹੈ ਬੜੇ ਚੰਗੇ ਭਾਗਾਂ ਨਸੀਬਾਂ ਦੇ ਨਾਲ ਸਾਨੂੰ ਅੱਜ ਦਾ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾਵਾਂ ਇੱਛਾਵਾਂ ਪੂਰੀਆਂ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਪਾਲਕੀ ਸਾਹਿਬ ਤੁਰੀ ਹੈ ਔਰ ਨਾਲ ਹੀ ਸੰਗਤਾਂ ਦੀ ਮੂਵਮੈਂਟ ਜਿਹੜੀ ਸ਼ੁਰੂ ਹੋਈ ਹੈ ਇੱਕਦਮ ਬਹੁਤ ਧੱਕਾ ਐਡਾ ਧੱਕਾ ਅਸੀਂ ਦੁਨੀਆ ਭਰ ਦੇ ਨਗਰ ਕੀਰਤਨ ਦੇਖੇ ਨੇ ਪੰਜਾਬ ਦੀ ਧਰਤੀ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੋਂ ਲੈ ਕੇ ਅੰਮ੍ਰਿਤਸਰ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਔਰ ਯੂਰਪ ਦੀ ਇੰਗਲੈਂਡ ਦੀ ਧਰਤੀ ਤੋਂ ਉੱਥੇ ਇੱਦਾਂ ਧੱਕੇ ਨਹੀਂ ਕੋਈ ਮਾਰਦਾ ਇੱਥੇ ਪੁਲਿਸ ਦਾ ਪੂਰਾ ਪ੍ਰਬੰਧ ਹੋਣ ਦੇ ਬਾਵਜੂਦ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬਾਹਰੋਂ ਆਏ ਲੋਕ ਪੂਰੀ ਤਰ੍ਹਾਂ ਜਿਹੜੇ ਉਹ ਕੋਈ ਨਹੀਂ ਆ ਤੁਸੀਂ ਦੇਖੋ ਜਰਾ ਕਿੱਦਾਂ ਧੱਕੇ ਇਹ ਡਿਸਿਪਲਿਨ ਵਾਲੀ ਗੱਲ ਕੋਈ ਨਹੀਂ ਰੱਖਦਾ ਬਜ਼ੁਰਗਾਂ ਦਾ ਤੁਰਨਾ ਬੀਬੀਆਂ ਦਾ ਤੁਰਨਾ ਵਿੱਚ ਔਖਾ ਹੋ ਜਾਂਦਾ ਜਿਹੜਾ ਪੈਰਾਂ ਥੱਲੇ ਆਜੂ ਰਗੜੇ ਜਾਊ ਔਰ ਇਹ ਜਿਹੜੀ ਬੇਸਬਰੀ ਆ ਇਹਦੇ ਇਹਨੂੰ ਜ਼ਰੂਰ ਠੱਲ ਪੈਣੀ ਚਾਹੀਦੀ ਆ ਸਤਿਗੁਰ ਦਾ ਆ ਅਸੀਂ ਬਿਲਕੁਲ ਸਾਈਡ 'ਤੇ ਖੜ੍ਹੇ ਹਾਂ ਪਰ ਸਾਡੇ 'ਤੇ ਵੀ ਉੱਦਾਂ ਹੀ ਧੱਕੇ ਮਾਰੇ ਜਾ ਰਹੇ ਆ ਲੋਕ ਡਿੱਗ ਰਹੇ ਆ ਇਹ ਜਿਹੜੀ ਗੱਲ ਆ ਇਹ ਵੀ ਇੱਥੇ ਪ੍ਰਬੰਧ ਪੁਲਿਸ ਦਾ ਹੋਰ ਹੋਣਾ ਚਾਹੀਦਾ ਚੁਣਵੇਂ ਲੋਕ ਅੱਗੇ ਆਉਣ ਦੀ ਗੱਲ ਕਰਨੀ ਚਾਹੀਦੀ ਆ ਸੋ ਬਹੁਤ ਜ਼ਿਆਦਾ ਜਿਹੜਾ ਹੈਗਾ ਧੱਕਾ ਔਰ ਇਦੂ ਪਿੱਛੇ ਜੇ ਦੇਖੋਗੇ ਜਿੱਥੇ ਹਾਲੇ ਇਦੂ ਗਾਂ ਵੀ ਜਿੱਥੇ ਲੱਡੂ ਵੰਡੇ ਜਾ ਰਹੇ ਆ ਜਿੱਥੇ ਫਰੂਟ ਸੁੱਟੇ ਜਾ ਰਹੇ ਆ ਉਹ ਵੀ ਦੇਖਣ ਵਾਲੀ ਗੱਲ ਕੁਛ ਨਗਰ ਕੀਰਤਨ ਚੱਲਦਿਆਂ ਦੇ ਵਿੱਚ ਜੇ ਕੁਛ ਕਰੀਬੀਆਂ ਆ ਜਾਣਾ ਵੀ ਦੂਰ ਕਰਨੀਆਂ ਚਾਹੀਦਾ ਚਾਹ ਹੈ ਉਤਸ਼ਾਹ ਹੈ ਭੰਗੜੇ ਪੈਂਦੇ ਨੇ ਪਾਲੋ ਢੋਲ ਵਜਾਉਣੇ ਨੇ ਵਜਾ ਲਓ ਪ੍ਰਸ਼ਾਦ ਵਰਤਾਉਣਾ ਵਰਤਾ ਲਓ ਪਰ ਸੰਗਤ ਦਾ ਸਤਿਕਾਰ ਵੀ ਕਾਇਮ ਰੱਖੋ ਇਹ ਗੱਲ ਸਾਨੂੰ ਇੱਥੇ ਪ੍ਰਬੰਧਕਾਂ ਨੂੰ ਖਾਸ ਤੌਰ ਦੇ ਉੱਤੇ ਔਰ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਦੇ ਉੱਤੇ ਇਹਦੇ ਲਈ ਖਾਸ ਪ੍ਰਬੰਧ ਕਰਨੇ ਚਾਹੀਦੇ ਆ ਜਿੱਦਾਂ ਜਿੱਦਾਂ ਸੰਗਤਾਂ ਵੱਧ ਰਹੀਆਂ ਕਈ ਸਾਲਾਂ ਤੋਂ ਦੇਖਦੇ ਰਹੇ ਉੱਦਾਂ ਉੱਦਾਂ ਧੱਕੇ ਵੱਧ ਰਹੇ ਪਰ ਇੰਤਜ਼ਾਮ ਜਿਹੜਾ ਆ ਸਿਕਿਉਰਿਟੀ ਦਾ ਬੜਾ ਸ਼ਾਨਦਾਰ ਇੰਤਜ਼ਾਮ ਪਰ ਲੋਕ ਹੀ ਸਾਡੇ ਸਿੰਧ ਤੋਂ ਆਏ ਹੋਏ ਲੋਕ ਬਲੋਚਿਸਤਾਨ ਤੋਂ ਆਏ ਲੋਕ ਪੰਜਾਬ ਤੋਂ ਆਏ ਹੋਏ ਲੋਕ ਬਾਕੀ ਸਾਰੇ ਲੋਕ ਦੁਨੀਆ ਭਰ ਤੋਂ ਆਏ ਹੋਏ ਲੋਕ ਸੰਗਤ ਨਹੀਂ ਬਣ ਸਕਦੇ ਪਏ ਸੰਗਤ ਬਣਨ ਲਈ ਗੁਰੂ ਦੀ ਭਾਉ ਪਾਵਣੀ ਜ਼ਰੂਰੀ ਹੁੰਦੀ ਹੈ ਸਤਿਕਾਰ ਜ਼ਰੂਰੀ ਹੁੰਦਾ ਹੈ ਖਾਸ ਕਰਕੇ ਬੱਚਿਆਂ ਦਾ ਮਾਤਾਵਾਂ ਦਾ ਬਜ਼ੁਰਗਾਂ ਦਾ ਉਹ ਜਿਹੜੀ ਸਤਿਕਾਰ ਦੀ ਭਾਵਨਾ ਉਹ ਬਹਾਲ ਹੋਣੀ ਚਾਹੀਦੀ ਹੈ ਇਹ ਵੱਖਰੇ ਤਰ੍ਹਾਂ ਦਾ ਨਜ਼ਾਰਾ ਬਸ ਜੀ ਉਤਸ਼ਾਹ ਹੈ ਸਿਕਿਉਰਿਟੀ ਹੈ ਸਭ ਕੁਛ ਹੈ ਪਰ ਸੰਗਤਾਂ ਕਿਉਂਕਿ ਗਿਣਤੀ ਕਈ ਵਾਰੀ ਹਰ ਵਾਰੀ ਵੈਸੇ ਤਾਂ ਆਸ ਤੋਂ ਜ਼ਿਆਦਾ ਸਿੰਘ ਆਉਂਦੇ ਨੇ ਆਸ ਤੋਂ ਜ਼ਿਆਦੀਆਂ ਸੰਗਤਾਂ ਆਉਂਦੀਆਂ ਨੇ ਦੂਰ ਦੁਰਾਡੇ ਸੰਗਤਾਂ ਆਉਂਦੀਆਂ ਨੇ ਪਰ ਯੂਰਪ ਵਾਲੇ ਇੰਗਲੈਂਡ ਵਾਲੇ ਤਾਂ ਸਾਈਡ 'ਤੇ ਖੜ੍ਹੇ ਦੇਖਦੇ ਰਹਿ ਜਾਂਦੇ ਆ ਜਿਹੜੀਆਂ ਸੰਗਤਾਂ ਸਿੰਧ ਤੋਂ ਆਉਂਦੀਆਂ ਨੇ ਪੰਜਾਬ ਤੋਂ ਆਉਂਦੀਆਂ ਨੇ ਦਿੱਲੀ ਤੋਂ ਆਉਂਦੀਆਂ ਨੇ ਇੰਦੌਰ ਤੋਂ ਆਉਂਦੀਆਂ ਨੇ ਉਹਨਾਂ ਇਲਾਕੇ ਜਿੱਥੇ ਆਉਂਦੇ ਨੇ ਉਹ ਦੇਖੋ ਕਿਵੇਂ ਨਗਰ ਦੇ ਵਿੱਚ ਤੁਰ ਰਹੀਆਂ ਨੇ ਔਰ ਇਹ ਨਜ਼ਾਰਾ ਦੇਖੋ
कैलीफोर्निया अमरीका यूएसए तो आए हुए जिथे सिखां दी चढ़त है पूरी रविंदर सिंह वीर जी और बड़ी वड्डी गिनती अमरीका तो सिंह ने ढोल वजदे देख रहे ने वीर जी इतों के नगर कीर्तन का वखरा नज़ारा की कहना चाहो वाहेगुरु जी का खालसा वाहेगुरु जी फतेह जी सारी संगत नूं बहुत बहुत बधाइयां जी गुरपुरब दियां गुरु नानक देव जी महाराज दियां गुरपुरब दियां महाराज आप ही लैके आए ने दास नहीं इत्थे जाउण आउण जोगा महाराज आप लैके आए ने सच्चे पातशाह महाराज का शुक्र महाराज आई लियाउंदे रहण सच्चे पातशाह दा वाहेगुरु जी खालसा वाहेगुरु जी फतेह जी बहुत बहुत संगत भी तुसीं कैलीफोर्निया अमरीका च बैठे भी देखदे आ की कहना चाहोगे संगत सारी संगत नूं कहने आ भी आओ महाराज कृपा करन महाराज लियाउण उहनां नूं जी सच्चे पातशाह जिवें दास ते कृपा हुई आ इवें जिवें महाराज उहनां नूं भी लियाउण सारिआं।